देला किवें लत्त दे लत्त तरी पए ने सोनू सोच फिक्र हैगी है जी कासे दी अच्छा मैनू सोच नहीं हैगी है तेनू ज्यादा है ना तो तुसी दुकान कणी ध्यान दियो ना खेत कणी ध्यान दियो तुसी सारे ने कणक बीजती अपने हजे तक नहीं बीजी हैगी देख ला करती नहीं फुके हजे तक ता ताई फिर की करा कदे ता देख मैं रेनू गेड़ा मार के आना ना तो डी ए पी रे मिले उधरों कच्चे नू अग नहीं लगती मैं रच के रे खूह च छाल मारा क्यों कच्चे नू कदों नहीं अग लगती जी मैं तो रोज जाना लेकिन रोज सीख घसा के अग लाना थोड़ी जी दूर जाती उ बुझ जाती है मचते कोई नहीं है गिले पे ने करचे गिले पे ने कितने रौनी तो नहीं करती तुमने करचे नाल मेरे दिमाग च फर्क है हूँ रौनी करूंगा मैं कणक तो पहले ही लेट होने लग रही है कितने किसी ने जान के पानी छिड़कता होवे भी आप ही लेट हो जाएंगे चात्रा है जी है जी है बोली दस किलिया से कौन पानी छिड़क दूगा फिर यह पंगी ही आगा यह कोई इंतजाम करना पेगा जी यदा फिर वह तो मैं मलकीत मिल गया हाँ चल मैं उन्होंने पूछा मैं भाई देख सारे ने खर्चे मच गए सारे ने कणक बीजती मेरे खर्चे का तो नहीं मचते हाँ उन्हें दसिया मैनू कहना तुम ने तेल च खर्चे बढ़ा ले अच्छा ता ही नहीं मचते अपने हाँ कहते थलो गिले नहीं जाती हूँ नहीं मचते कहते छेती बड़ा पंगा सड़िया हाँ। फिर ओदा इंतजाम तक करो जी फिर तुम इंतजाम की करा दुबारे खर्चा करना पेगा दुबारे खर्चा हाँ मलकी तो ऐ कहना जी कहना रीपर दुबारे फिराना पेगा दशे किलिया च नहीं मैं मर जा नवे तो नवा खर्चे खर्च खर्चे खर्चे अपने हाँ कहना फिर वो खर्चे कहना हिल जाएंगे फिर कहना दो दिन बाद अग लग जूगी अच्छा हाँ। चल देख लो जी फिर हाँ कर लो हूँ तो अपनी तो कणक भी लेट हो जाती है सारे ने कणक बीजती लोगों ने रवे लवे ले चल तू ऐ कर केरा तो देख मैं जाना दुकान से ठीक है जी तू फवत्ती करना ठीक है हाँ उदू बाद तू जाके दुकान खोल ली नाले फोन देख लै कि बजी जाता है कितने पिंडो ना हो तेरे देख लै चल कोई नहीं मैं देख दिया फोन हाँ गौर कर ले कर चलो तुसी दुकान ते जाओ जी ए कंपनी वाले का फोन था अच्छा हाँ ये भी मेरे शाले लहू पीनो नहीं हाथ देख गए होर हाँ जदों चित मनता उदी बैल बजा देंदे ने चलो ठीक है जी मैं दुकान ते तू बत्ती करया मैं चंगा इने मैं काम धंधा कर दियां करे ठीक है ला आ ता काम धंधा सारा निबड़ गया ओ भी हजे तक तू बत्ती नहीं करके आए हैगे चल जो वो आ जाते वह खेत में बग जाते मैं बह जाती दुकान पर जाके सुक जूगा इतों गिला जा ये तो धुप नहीं आती हैगी सुनता नहीं हाँ जी नबेड़ते करते सारे काम हाँ जी मैं तो सारा काम धंधा नबेड़ता मैं तो सोनू उड़ीकन लग रही थी ले फिर ऐ कहना जी मैं हाँ जी मैं चलता खेत अच्छा जी हाँ उत्थे देख मलकीत नूं पुछूंगा ऊ तो उन्हें कहता जी कहना ट्रैक्टर बेल है अच्छा हाँ वो तो रीपर फरा दूंगा दोबारे चल ठीक है जी फिर वो तो करो तो जरूरी है हाँ दो दिन सुक जाएंगे चल मच जाएंगे कणक बीजते हो जाएंगे होर जी नाले फिर सोच लग रही है कि मैनू तो आप हाँ नाले हले 24 रुपए लेवे जाके आऊंगा मूनक अच्छा हाँ, हाँ तो जाना ओ हाँ उन्हें कहूंगा भी कोई कर दे रेदा हिला जे ना जा दस नहीं पांच थैले भी मिल गए घटो घट अद्धा बीज देंगे हाँ चलो वो तो ठीक है जी वो तो दुकान का हम लोग खुली है हाँ खुले है उत्थे मैं जगने नू कह के आया अच्छा कहा है जनू हाँ वो कहता देख भाई मैं सौदा तो बेच दूंगा जेड़ा दार दूर वाला है कहना फिर मैं औखा हो जाता याद नहीं रहा कहना एवं कहना छोटू घाटा पै जे कहना फिर मैं लांबा देंगे भी जगने ने नुकसान कराता हूं तो जी सुख तो बहुत है जगने ताए का अपन बड़ा ज्यादा सुख है बेचारे ले जो कि अपना टाइम नहीं होंगे कहना दस भी मिनट घंटा दो घंटे दुकान सामनी होंगी है मिनट च साम लेंदा होर सियाने बंदे का यही सुख होंगे गा नाले ले चंगा फिर मैं खेत चलता हूँ तू लेट ना हो जी बग जी दुकान से चल कोई ना जी मैं जानी हूँ दुकान से हाँ वो भी बुढ़ा बंदा है जिन्नी तो बैठे जाता कोई ना बस आ रहे ना पानी या सूद धुप नहीं आती है एकदम सुक जूगा मेरे आदि ले चल फिर छेती काम नबेड़ के बग जी ठीक है चंगा जी हाँ ਲੈ ਬਈ ਚਤਰਿਆ ਧਰਮ ਨਾਲ ਨਾ ਕਣਕ ਬਹੁਤ ਸੋਹਣੀ ਜੰਮੀ ਹੈ ਇਹਦੀ ਇਹੀ ਜੀ ਕਣਕ ਤਾਂ ਨਾ ਕਿਸੇ ਸਾਲ ਵੀ ਨਹੀਂ ਜੰਮੀ ਨਾ ਧਰਮ ਨਾਲ ਸਵਾਦ ਆ ਗਿਆ ਉਹ ਦੇਖ ਕਰਚੇ ਵੀ ਮੇਰੇ ਸਾਲ ਦੇ ਜਲੜ ਜਲੜ ਮੱਚ ਗਏ ਸੁੱਕੇ ਤੇ ਨਾਲੇ ਚਤਰਿਆ ਤੇਰਾ ਦਿਮਾਗ ਕੰਮ ਕਰ ਗਿਆ ਉਹ ਤਾਂ ਵਧੀਆ ਰਿਹਾ ਜਿਹੜਾ ਵਿੱਚ ਬੱਲੇ ਰਾਮ ਘੁਸੜ ਗਿਆ ਕਹਿੰਦਾ ਤੜਕੀ ਪਹਿਲਾਂ ਮੇਰੇ ਵਾਢਾ ਜੇ ਕਿਤੇ ਨਾ ਮੈਂ ਵਢਾਏ ਹੁੰਦੇ ਉਹ ਬੱਲੇ ਰਾਮ ਵਾਲਾ ਕੰਮ ਹੋਇਆ ਹੁੰਦਾ ਉਹ ਦੇਖ ਲੈ ਉਹ ਕਿਵੇਂ ਲੱਗ ਰਿਹਾ ਦੇਖਾ ਫੂਕਾਂ ਮਾਰਨਾ ਲੈ ਫੂਕਾਂ ਮਾਰ ਮਾਰ ਕਿਤੇ ਕਰਚੇ ਸੁੱਕਣਗੇ ਲੈ ਬਈ ਚਤਰਿਆ ਆਪਦੇ ਆਪ ਨੂੰ ਨਾ ਬੱਲੇ ਰਾਮ ਚਾਤਰ ਕਹਾਉਂਦਾ ਸੀਗਾ ਉਦੋਂ ਤਾਂ ਚੱਲ ਭਾਈ ਕਹਿ ਤਾ ਆਪਦੇ ਤਾਏ ਸਰੂਪੇ ਨੂੰ ਵੀ ਇਹਦੀ ਜੀਰੀ ਨਾ ਤੋਲੀ
ਪਹਿਲਾਂ ਮੇਰੀ ਢੋਲੀ ਨੂੰ ਬੈਠੇ ਰਹਿਣ ਦੇ, ਮੇਰੇ ਨਾਲ ਐਂ ਕਰਿਆ। ਹੁਣ ਪੁੱਛਦਾ ਇਹਨੂੰ ਵੀ ਬੁਲਾ ਤੇਰੇ ਤਾਏ ਸਰੂਪੇ ਨੂੰ, ਮਾਰ ਮਾਰ ਫੂਕਾਂ ਸਕਾ ਲਾਦਾ ਕਰਚੇ। ਬਾਲਾ ਸਿਆਰ ਕਹਾਂਦਾ ਤੀ, ਚਾਤਰੇ ਨੂੰ ਚਾਰਦਾ ਤੀਆ। ਚੱਲ ਬੱਲੇ ਰਾਮ ਕੋਲ ਚੱਲਦੇ ਹਾਂ, ਨਾਲੇ ਮਖੌਲ ਕਰਾਂਗੇ। ਲੈ ਫਿਰ ਦੇਖਦੇ ਅੱਗ ਲਾ ਕੇ ਜੇ ਮੱਚ ਜਾਣ ਅੱਜ। ਖਾਚਾ ਹੋਲ ਲਾ ਨਾ। ਹੋ ਕਿਉਂ ਬਿੱਲੇ ਰਾਮਾ ਲੇਟ ਹੋ ਗਿਆ, ਨਾ ਮਚਾਈ ਨੀ ਕਰਚੇ। ਉਹ ਭਾਈ ਅੱਗੇ ਨੀ ਲੱਗਦੀ ਹੈਗੀ, ਮੱਚੇ ਨੀ ਰਹੇ ਹੈਗੇ। ਹੋ ਮੇਰੇ ਸਾਹਦੇ, ਮੇਰੇ ਵਾਲੇ ਤਾਂ ਜੜ ਜੜ ਮੱਚ ਗਏ, ਜਿਵੇਂ ਕਣਕ ਵਾਲੇ ਮੱਚਦੇ ਹੁੰਦੇ ਨੇਗੇ। ਚੱਲ ਭਾਈ ਇਹ ਵੀ ਮੱਚ ਜਾਣਗੇ, ਹੁਣ ਕੀ ਕਰਾਂ ਮੈਂ ਤਾਂ ਰੋਜ਼ ਖੇਚਲਾ ਕਰਦਾ, ਮੱਚਦੀ ਨੀ ਹੈਗੇ। ਹੁਣ ਨਾਲੇ ਤੈਂ ਤਾਂ ਵਢਾਏ ਵੀ ਮੈਥੋਂ ਪਹਿਲਾਂ ਤੇਗੇ, ਕੀ ਗੱਲ ਹੁਣ ਨੂੰ ਤਾਂ ਤੇਰੀ ਕਣਕ ਜੰਮੀ ਚਾਹੀਦੀ, ਐਡੀ ਐਡੀ ਕਣਕ ਚਾਹੀਦੀ ਸੀਗੀ। ਉਹ ਫਿਰ ਕੀ ਕਰਾਂ ਜਦ ਹੁਣ ਮੱਚਦੀ ਨੀ ਹੈਗੇ, ਦੱਸ ਆ ਲੱਗ ਰਿਹਾ ਤੇਰੇ ਸਾਹਮਣੇ। ਉਹ ਦੇਖ ਲੈ ਮੇਰੇ ਵਾਲੀ ਕੱਡੀ ਕੱਡੀ ਹੋ ਰਹੀ ਹੈ, ਚਾਹੇ ਅੱਜ ਪਾਣੀ ਲਾ ਦੇ, ਤਿਆਰ ਹੈ ਹੁਣ ਪਾਣੀ ਲਾਉਣ ਦੇ ਵੀ। ਉਹ ਬਿੱਲੇ ਰਾਮਾ ਨਾ, ਜੀਰੀ ਜਿਵੇਂ ਪਹਿਲਾਂ ਵਿੱਚ ਆਇਆ ਉਵੇਂ ਕਣਕ ਵੀ ਬੀਜ ਲੈ, ਤਾਂ ਬੁਲਾ ਲਾ ਤੇਰੇ ਤਾਏ ਸਰੂਪੇ ਨੂੰ, ਫੁੱਕਾ ਮਾਰ ਮਾਰ ਵਜਾ ਦੂ। ਦੇਖ ਭਾਈ ਤੇ ਮੇਰਾ ਪਹਿਲੀ ਦਿਮਾਗ ਖਰਾਬ ਹੋ ਰਿਹਾ, ਮੇਰਾ ਹੋਰ ਦਿਮਾਗ ਖਰਾਬ ਨਾ ਕਰ, ਮੈਨੂੰ ਮਖੌਲ ਨਾ ਕਰ। ਫਿਰ ਕੀ ਹੋ ਗਿਆ ਜੇ ਤੇਰੇ ਚਾਰ ਦਾਣੇ ਪਹਿਲਾਂ ਬੀਜ ਗਏ? ਹਾਂ ਮਖੌਲ ਨਹੀਂ ਕਰਦੇ ਹੁੰਦੇ। ਲੈ ਇਹ ਕਾਹਦਾ ਮਖੌਲ ਹੈ, ਪਤੰਦਰਾ ਤਾਂ ਮੈਥੋਂ ਪਹਿਲਾਂ ਖਰਚੇ ਵਢਾ ਲਏ। ਚੱਲ ਮੈਂ ਫਿਰ ਵੀ ਕਹਿਤਾ ਉਹ ਕੋਈ ਨਾ ਭਾਈ ਵਢਾ ਲੈ, ਚੱਲ ਮੈਂ ਘੰਟਾ ਲੇਟ ਵਢਾ ਲੂੰਗਾ। ਚੱਲ ਫਿਰ ਵਗ ਜਾ ਹੁਣ, ਕਿਉਂ ਦਿਮਾਗ ਖਾਂਦਾ, ਮੇਰੀ ਤਾਂ ਸਾਰੀਆਂ ਸ਼ੀਖਾਂ ਵੀ ਮੁੱਕ ਗਈਆਂ, ਮੈਂ ਲੱਗਦਾ ਹੋਰ ਦੇਖ ਰਿਹਾ, ਲਿਆਉਣਾ ਜਾ ਕੇ ਸ਼ੀਖ। ਆਪਾਂ ਤਾਂ ਬੱਲੇ ਰਾਮ ਵਿਹਲੇ ਹੋ ਰਿਹਾ, ਮੈਂ ਤਾਂ ਤੀਜਾ ਪੰਜਾਬ ਫਿਲਮ ਲੱਗਣ ਵਾਲੀ ਹੈ ਉਹ ਦੇਖਣ ਜਾਂਦਾ। ਉਹ ਤੂੰ ਵਗ ਜਾ ਭਾਈ, ਮੇਰਾ ਦਿਮਾਗ ਨਾ ਖਾ, ਤੀਜਾ ਦੇਖ ਚਾਹੇ ਪੰਜਵਾਂ ਦੇਖ ਪੰਜਾਬ। ਉਹ ਤੇਥੋਂ ਇਕੱਲੇ ਤੋਂ ਸੂਤਨੀਆਂ ਨੇ, ਉਹ ਤੇਰੇ ਤਾਏ ਸਰੂਪੇ ਨੂੰ ਬੁਲਾ, ਉਹ ਮਾੜਾ ਮੋਟਾ ਤੇਰੇ ਨਾਲ ਹੱਥ ਵਟਾ ਦੂਗਾ। ਉਹ ਚੱਲ ਭਾਈ ਮੈਂ ਤਾਂ ਜਿਹੜਾ ਕੁਛ ਹੋਊਗਾ ਆਪੇ ਕਰ ਲੂੰਗਾ, ਤੂੰ ਵਗ ਜਾ, ਮੇਰਾ ਦਿਮਾਗ ਨਾ ਖਰਾਬ ਕਰ। ਹਾਂ ਮੇਰਾ ਪਹਿਲੀ ਦਿਮਾਗ ਖਰਾਬ ਹੋ ਰਿਹਾ, ਸਾਰੀ ਕਣਕ ਬੀਜਣ ਵਾਲੀ ਪਈ ਹੈ, ਕਿਹੜੀ ਮੱਚ ਰਹੇ ਹੈਗੇ, ਪਤਾ ਨਹੀਂ ਕੀ ਹੋ ਰਿਹਾ, ਪਾਣੀ ਵਰਗੇ ਪਏ ਨੇ। ਚੱਲ ਐਂ ਕਰਦੇ ਹਾਂ, ਹੋਰ ਲਿਆਉਂਦੇ ਹਾਂ ਡੱਬੀ, ਪਰ ਡੱਬੀ ਤਾਂ ਆਹੀ ਤੀ ਕੋਠੇ 'ਚ, ਹੋਰ ਵੀ ਨਹੀਂ ਹੈਗੀ। ਚੱਲ ਮਲਕੀਤ ਨੂੰ ਪੁੱਛੂੰਗਾ, ਲੈ ਮੈਂ ਮਲਕੀਤ ਲਵੇ ਜਾ ਕੇ ਆਉਣਾ। ਆ ਵੀ ਲਾ ਲਾ। ਹੋਰ ਭਾਈ ਮਲਕੀਤ ਕੀ ਹਾਲ ਹੈ? ਠੀਕ ਹੈ, ਕਿੱਧਰ ਮਾਰਿਆ ਗੇੜਾ? ਮੈਂ ਤਾਂ ਤੇਰੇ ਲਈ ਵੀ ਆਉਂਦਾ ਸੀ। ਲਾ ਲਾ ਥਕੇ ਲੈ ਜਾਂ ਮੂੰਹ ਤਾਂ ਬੋਲ ਕੇ ਦੱਸ ਫਿਰ ਮੇਰੇ ਲਵਾ ਮੈਂ ਤਾਂ ਜੇ। ਉਹ ਭਾਈ ਆ ਦੇਖ ਡੱਬੀ ਮੁੱਕ ਗਈ, ਸਿੰਖਾਂ ਨਹੀਂ ਰਹੀਆਂ ਹੈਗੀਆਂ, ਅੱਗ ਲਾਉਂਦਾ ਸੀ ਕਾਚਾਂ ਨੂੰ। ਅੱਛਾ ਹਾਂ, ਉਹ ਅੱਗ ਲਾ ਕੇ ਉੱਥੇ ਬੁੱਝਿਆ ਕਿਤੇ, ਮੱਛੀ ਨਹੀਂ ਹੈਗੇ ਕਰਚੇ ਤਾਂ। ਲਾ ਲਾ ਨਿਊ ਤੋਂ ਨਹੀਂ ਕਰਚੇ ਮੱਚਦੇ, ਤੇਲੇ ਵਡਵਾਏ ਹੈ ਉੱਧਰ, ਕਣੀਆਂ ਪੈ ਗਈਆਂ ਤੀਆਂ ਨਾਲੇ ਤੇਲੇ। ਹਾਂ ਭਾਈ ਇਹ ਚੀਜ਼ ਤਾਂ ਦੇਖ ਮਿੰਟਾਂ ਪਤਾ ਨਹੀਂ ਹੈਗਾ, ਮਿੰਟਾਂ ਆਈ ਵੀ ਪਹਿਲਾਂ ਵਧਾ ਕੇ, ਚੱਲ ਪਹਿਲਾਂ ਬੀਜ ਕੇ ਵਿਹਲੇ ਹੋ ਜਾਵਾਂਗੇ, ਮੈਂ ਤਾਂ ਟਾਈਮ ਵਧਾ ਲਈ। ਉਹਦੇ ਕੁਛ ਤੋਂ ਕਰਚੇ ਤੇਲੇ ਵੱਢ ਗਏ, ਅੱਛਾ ਕੁਛ ਪੈ ਗਈਆਂ ਕਣੀਆਂ। ਅੱਛਾ ਇਹਨਾਂ ਮੈਂ ਲਾ ਲਾ ਦੁਬਾਰਾ ਰੀਪਰ ਫੇਰ ਲਿਆ ਕੇ। ਅੱਛਾ ਦੁਬਾਰਾ ਰੀਪਰ ਫੇਰਨਾ ਪਊਗਾ? ਹਾਂ ਫੇਰ ਕਰਚੇ ਮਚਾਂਗੇ, ਨਿਊ ਕਰਚੇ ਨਹੀਂ ਮਚਦੇ। ਫਿਰ ਭਾਈ ਮਲਕੀਤ ਦੇਖੇ ਖੇਚਲਾ ਤੂੰ ਕਰ ਲੈ, ਜਿਹੜਾ ਤੇਰਾ ਬਣੂਗਾ ਖਰਚਾ ਪਾਣੀ ਦੇ ਦੂੰਗਾ। ਦੇਖ ਮੇਰੀ ਕਣਕ ਪਹਿਲੀ ਲੇਟ ਹੋਣ ਲੱਗ ਰਹੀ ਹੈ, ਦੇਖ ਸਾਰੇ ਗੁਆਂਢੀਆਂ ਦੇ ਜੰਮੀ ਖੜੀਆਂ, ਆਲੇ ਦੁਆਲੇ ਲੇਂਗਾ ਮਾਰ ਲੈ, ਪਾਣੀ ਵਾਲੀ ਹੋਣ ਵਾਲੀ ਹੈ ਪੰਜ ਚਾਰ ਦਿਨਾਂ ਨੂੰ। ਲਾ ਲਾ ਮੈਂ ਕਰ ਲਿਓ। ਦੇਖ ਭਾਈ ਮਲਕੀਤ ਆਂਢੀ ਗੁਆਂਢੀ ਦੀ ਕੰਮਾਂ ਦਾ ਹੁੰਦਾ। ਅੱਛਾ ਲਾ ਲਾ ਹਾਂ ਕਰ ਲੈ ਖੇਚਲਾ ਦੇਖ। ਚੱਲ ਲਾ ਲਾ ਨਿਓ ਕਰੀ ਫਿਰ, ਖੇਚਲਾ ਤੋਂ ਕਰ ਲਿਓਂ। ਅੱਛਾ ਹਾਂ ਫਿਰ ਘਰੇ ਨਾ ਪਤਾ ਲੱਗ ਜਾ ਬਾਂਗਰੂ ਨੂੰ। ਨਾ ਨਾ ਹਾਂ ਤੇਲ ਤੇਲ ਮੈਂ ਖਰਚੇ ਕਰਦਾ, ਕਾਹਨੂੰ ਪਤਾ ਲੱਗਣ ਦਿੰਦਾ ਮਲਕੀਤ, ਮੈਂ ਤਾਂ ਭਾਫ਼ ਨਹੀਂ ਕਰਦਾ। ਜੇ ਉਸਨੂੰ ਪਤਾ ਲੱਗ ਗਿਆ ਨਾ ਲਾ ਲਾ ਥੇੜੀ ਫਿਰ ਰੁਪਈਏ ਰਖਾ ਲੇਗੀ ਫਿਰ। ਉਹ ਤਾਂ ਮੈਨੂੰ ਨਹੀਂ ਪਤਾ ਵੀ ਉਹ ਤਾਂ ਫਿਰ 13-13 ਤੋਲੂਗੀ, ਪੂਰੇ ਲੈ ਕੇ ਪਿੰਡਾਂ ਛੱਡੂਗੀ। ਅੱਛਾ ਫਿਰ ਤੂੰ ਕੀ ਲਵੇਂਗਾ ਖਰਚਾ ਪਾਣੀ? ਖਰਚਾ ਪਾਣੀ ਲਾ ਲਾ ਤੇਲ ਤੇਲ ਪਾ ਦੀ, ਫਿਰ ਹੋਰ ਕੀ ਖਰਚਾ ਪਾਣੀ ਲਿਆਂਗੇ ਤੇਰੇ ਪੈ, ਗਵਾਂਢੀ ਗਵਾਂਢੀ ਹੈਗੇ ਕੰਮ ਆਇਆ ਕਰੇ। ਚੱਲ ਫਿਰ ਐਂ ਕਰ ਲੇਟ ਨਾ ਹੋ, ਦੇਖੀ ਹਿੰਮਤ ਕਰ, ਟਰੈਕਟਰ ਲਿਆ ਕੇ ਨਾ ਇਹ 'ਚ ਸਾਰੇ 10 ਗਿੱਲਿਆਂ 'ਚ ਰੀਪਰ ਫੇਰ ਦੇ। ਠੀਕ ਹੈ ਲਾਲਾ ਤੈਨੂੰ ਰੀਪਰ ਫੇਰਿਆ ਮਿਲੇਗਾ ਫਿਰ। ਅੱਛਾ ਫਿਰ ਮੱਚ ਜਾਣਗੇ? ਹਾਂ ਮੱਚ ਜਾਏਗੇ, ਅਗਲੇ ਦਿਨ ਅੱਗ ਪਾ ਦੀ ਫਿਰ। ਚੱਲ ਠੀਕ ਹੈ ਠੀਕ ਹੈ ਲਾਲਾ। ਲੈ ਫਿਰ ਐਂ ਕਰ ਘੋਲ ਨਾ ਕਰ, ਨਾ ਹੁਣੇ ਫੇਰ ਦੇ। ਨਾ ਘੋਲ ਨਹੀਂ ਕਰਦੇ ਲਾਲਾ, ਬੇਸੋਚ ਨਹੀਂ ਦੋ, ਜੇ ਰੋਟੀ ਪਾਣੀ ਕਹਿੰਦੇ ਮੈਂ ਲਿਆਉਂਗਾ। ਬਸ ਬਸ ਚੱਲ ਠੀਕ ਹੈ ਠੀਕ। ਚੱਲ ਆ ਤਾਂ ਦੇਵੀ ਮਾਂ ਦੀ ਕਿਰਪਾ ਨਾਲ
ਵਧੀਆ ਛੋਲੀ ਦੇ ਬੀਮਾ ਨੇ ਜਿਹੜਾ ਮਲਕੀਤ ਮੱਥੇ ਲੱਗ ਗਿਆ ਨੇ ਸਮਝਾ ਤਾ ਵੀ ਰੀਪਰ ਫੇਲ ਨਾ ਪੂ ਨਹੀਂ ਮੈਂ ਤਾਂ ਉਰੀ ਡੱਬੀਆਂ ਫੂਕੀ ਜਾਂਦਾ ਇਹਨਾਂ ਨੇ ਮੱਚਣਾਂ ਦੀ ਕਣਕ ਲੇਟ ਹੋਈ ਜਾਂਦੀ ਲੈ ਚੱਲ ਕੇ ਰਾਂ ਓਹੋ ਲਾਲਾ ਇੱਕ ਗੱਲ ਤੋਂ ਮੈਂ ਭੁੱਲੇ ਗਿਆ ਹਾਂ ਭਾਈ ਮਲਕੀ ਤੇ ਦੱਸ ਉਹ ਗਿੱਲ ਕਹਿੰਦਾ ਤੈਨੂੰ ਐਡੀ ਗਈ ਕਾਲੀ ਦੀਸ ਦੇ ਤੇਲੇ ਤੇਲੇ ਖਰਚਾ ਵਧਾਉਣ ਕਿਸ ਦੇ ਭਾਈ ਦੇਖ ਮੈਨੂੰ ਤਾਂ ਪਤਾ ਨਹੀਂ ਦੀ ਆ ਤੇਲ ਤੂਲ ਦਾ ਵੀ ਐ ਬਾਂਜੂ ਮੱਚਣੇ ਨਹੀਂ ਮੈਨੂੰ ਤਾਂ ਐ ਦੀ ਵੀ ਚੱਲ ਪਹਿਲਾਂ ਸਦੇਹਾਂ ਕਾਚੇ ਵੱਢ ਕੇ ਕੰਮ ਨਿਬੜੂਗਾ ਅੱਛਾ ਹਾਂ ਤੇ ਅਗਲਾਂ ਦੇ ਹੋਵਾਂਗੇ ਨਾ ਐਡਾ ਬੜਾ ਸਿਆਣਾ ਸੇਠ ਤਾਂ ਹੋ ਤੈਨੂੰ ਨਿਊ ਨਹੀਂ ਆਵੇ ਆਪਾਂ ਤੇਲੇ ਤੇਲੇ ਖਰਚੇ ਵੜਾ ਕਿਸ ਤਰ੍ਹਾਂ ਮੱਚੇਂਗੇ ਆ ਦੇਖ ਭਾਈ ਮਲਕੀਤ ਮੈਂ ਤਾਂ ਹੁਣ ਪਿਆ 3-4 ਸਾਲਾਂ ਤੋਂ ਖੇਤੀ 'ਚ ਪਹਿਲਾਂ ਮੈਨੂੰ ਪਤਾ ਨਹੀਂ ਹੁਣ ਤੁਸੀਂ ਦੇਖ ਪੁਰਾਣੇ ਤਜਰਬੇਦਾਰ ਤੁਹਾਡੀ ਤਾਂ ਸਾਰੀ ਉਮਰ ਲੰਘ ਗਈ ਖੇਤੀ 'ਚ ਠੀਕ ਹੈ ਲਾਲਾ ਚੱਲ ਹੁਣ ਐਂ ਕਰ ਭਾਈ ਮਲਕੀਤ ਜ਼ਿਆਦਾ ਗੱਲਾਂ ਨਾ ਪੈ ਦੇਖੋ ਤਾਂ ਜਿਹੜੀ ਬਣਨ ਵਾਲੀ ਬਣ ਗਈ ਉਹਦੇ ਰੱਬ ਵੀ ਵੈਰੀ ਬਣ ਗਿਆ ਉਦੋਂ ਬਾਅਦ 4 ਕਣੀਆਂ ਉੱਤੇ ਹੋਰ ਡੇਗ ਗਿਆ ਇੱਕ ਹੋਰ ਗੱਲ ਤਾਂ ਕਰ ਲੈਂਦਾ ਲਾਲਾ ਦੁਕਾਨ ਮੈਂ ਨਹੀਂ ਤਾਂ ਮੈਂ ਦੁੱਫ ਦਾ ਭਜੀ ਖਿਆ ਕਰੋ ਤੜਕੀ ਜਾ ਕੇ ਤੈ ਕੱਚ ਰਿਹਾ ਵਾ ਉਹ ਵੀ ਨਹੀਂ ਫੇਰੀ ਮੇਲਾ ਕੇ ਤੜਕੀ ਆ ਕੇ ਵਢਾਣੇ ਮੰਡ ਗਿਆ ਵੈਸਾ ਚੱਲ ਭਾਈ ਹੁਣ ਮਲਕੀਤ ਤੂੰ ਵੀ ਨਾ ਮਖੌਲ ਜੇ ਕਰ ਰੀਪਰ ਫੇਰ ਦੇ ਠੀਕ ਹੈ ਲਾਲਾ ਲੈ ਦੇਖ ਲੈ ਇਹ ਵੀ ਜਾਂਦਾ ਹੋਇਆ ਟੀਚਰ ਕਰ ਗਿਆ ਕਹਿੰਦਾ ਖੇਤ ਵੀ ਕੱਚਾਂ ਦੇ ਧੂਫ ਬੱਤੀ ਕਰ ਦਿੰਦਾ ਚੱਲ ਉਹ ਹੋਰ ਭਾਈ ਬਿੱਲੇ ਰਾਮਾ ਠੀਕ ਹੈ ਭਾਈ ਅੰਮ੍ਰਿਤ ਲਾਈ ਨਹੀਂ ਅੱਗ ਖਰਚਿਆਂ ਨੂੰ ਉਹ ਕੀ ਦੱਸਾਂ ਭਾਈ ਮੈਂ ਤਾਂ ਅੱਗ ਲਾ ਲਾ ਥੱਕ ਗਿਆ ਸੀਖਾਂ ਵੀ ਮੁੱਕ ਗਈਆਂ ਉਹ ਤਾਂ ਮੱਛੀ ਨਹੀਂ ਹੈਗੀ ਮੱਛੇ ਨਹੀਂ ਹੈਗੇ ਹਾਂ ਹੁਣ ਉਹ ਮਿਲਿਆ ਸੀ ਮਲਕੀਤ ਹਾਂ ਉਹ ਰੀਪਰ ਲੈਣ ਗਿਆ ਉਹ ਰੀਪਰ ਫੇਰੂਗਾ ਦੁਬਾਰੇ ਫੇਰ ਭਾਈ ਕੱਲ੍ਹ ਨੂੰ ਦੇਖਾਂਗੇ ਪਿਛਲੇ ਪੈਰ ਕੱਲ੍ਹ ਨੂੰ ਕਹਿੰਦਾ ਅੱਗ ਲੱਗ ਜੂਗੀ ਉਹ ਤਾਂ ਠੀਕ ਆ ਬਿੱਲੇ ਰਾਮ ਉਹ ਪਤਾ ਕੀ ਹੋਇਆ ਬਿੱਲੇ ਰਾਮ ਉਹਦੇ ਮੀਂਹ ਪੈ ਗਿਆ ਉਹ ਮੀਂਹ ਤਾਂ ਠੀਕ ਸੀ ਭਾਈ ਮਲਕੀਤ ਕਹਿੰਦਾ ਕੁਛ ਕਾਚੇ ਵੀ ਤੇਲੇ ਵੱਢ ਗਏ ਉਹ ਫਿਰ ਉਹ ਤਾਂ ਤੁਸੀਂ ਜਦੋਂ ਜਿਹਦੀ ਉਹ ਕਰੀਗੇ ਤੂੰ ਉਹ ਕਹਿੰਦਾ ਮੇਰੇ ਵੱਢ ਉਹ ਕਹਿੰਦਾ ਮੇਰੇ ਵੱਢ ਮੇਰਾ ਤਾਂ ਆਪਦੀ ਕੰਮ ਉੱਪਰ ਦੀ ਆ ਟਾਈਮ ਹੀ ਨਹੀਂ ਹੈਗਾ ਤੀ ਮੇਰੇ ਕੋਲ ਤਾਂ ਵੱਢਣ ਦਾ ਉਹ ਇੰਨੀ ਕੁ ਤਾਂ ਭਾਈ ਤੇਰੀ ਵੀ ਗਲਤੀ ਹੈ ਅੰਮ੍ਰਿਤ ਦੇਖਾ ਜਦ ਤੈਨੂੰ ਪਤਾ ਦੀ ਵੀ ਤੇਲੇ ਵੱਢੇ ਮੱਚਣੇ ਨਹੀਂ ਘੱਟੋ ਘੱਟ ਤੂੰ ਤਾਂ ਪਤਿੰਦਰਾ ਕਹਿ ਦਿੰਦਾ ਵੀ 2 ਘੰਟੇ ਲੇਟ ਵੱਢੂਗਾ ਭਾਈ ਮੱਚਣੇ ਨਹੀਂ ਫਿਰ ਤੂੰ ਕਹਿ ਦਿੰਦਾ ਮੇਰੀ ਹਾਂ ਕਰੀ ਹੋਈ ਸੀ ਮੇਰੇ ਨਹੀਂ ਆਇਆ ਸੁਨੇਹਾ ਵੱਢਣਾ ਤੈ ਕਿਹਾ ਨਹੀਂ ਆਪਦੇ ਆਪਾਂ ਕਹਿੰਦਾ ਜਿੰਨਾ ਸੁਨੇਹਾ ਹੋ ਸਕੇ ਉਨਾ ਸੁਨੇਹਾ ਜੀ ਫਿਰ ਮੈਨੂੰ ਕਿਹੜਾ ਪਤਾ ਸੀ ਭਾਈ ਮੈਨੂੰ ਤਾਂ ਆਂਦੀ ਵੀ ਜਿੰਨੇ ਛੇਤੀ ਵੱਢ ਜਾਣਗੇ ਉਦੋਂ ਬਾਅਦ ਚੱਲ ਮਚਾ ਕੇ ਕਣਕ ਬੀਜਦੇ ਹੋਵਾਂ ਫਿਰ ਤੂੰ ਮੇਰੇ ਗਲ ਪੈਂਦਾ ਫਿਰੀ ਜਾਂਦਾ ਵੀ 12 ਵਜਾ ਤੇ ਮੈਂ ਹੋਰ ਨਾ ਕੰਮ ਕਰ ਲੈਂਦਾ ਚੱਲ ਹੁਣ ਦੱਸ ਤੂੰ ਕਿਵੇਂ ਆਇਆ ਮੈਂ ਤਾਂ ਪੈਸਿਆਂ ਨੂੰ ਆਏ ਦੀ ਆ ਕੋਈ ਨਾ ਭਾਈ ਦੇਖ ਜਿੱਥੇ ਇੰਨੇ ਦਿਨ ਹੋ ਗਏ 2-4 ਦਿਨ ਹੋਰ ਖੜ ਜਾ ਮੈਨੂੰ ਆ ਕਣਕ ਬੀਜ ਲੈਂਦੇ ਉਦੋਂ ਬਾਅਦ ਮੈਂ ਠੰਡੇ ਦਿਮਾਗ ਨਾਲ ਜਿੰਨੇ ਪੈਸੇ ਬਣਨਗੇ ਦੁੱਧ ਭਰ ਕੇ ਤੇਰੇ ਦੇ ਦੂੰਗਾ ਉਹ ਲਾਲਾ ਮੈਂ ਵੀ ਤਾਂ ਪੰਪ ਵਾਲਿਆਂ ਨੇ ਦੇਣੇ ਨੇ ਉਹ ਤਾਂ ਤੇਰੀ ਗੱਲ ਠੀਕ ਹੈ ਭਾਈ ਅੰਮ੍ਰਿਤਾ ਤੇਰੀ ਗੱਲ ਮੈਂ ਮੰਨ ਲਈ ਵੀ ਤਾਂ ਹਿਸਾਬ ਕਿਤਾਬ ਤਾਂ ਵੀ ਕਰਨੇ ਨੇ ਫਿਰ ਮੈਂ ਤਾਂ ਹਲੇ ਹਿਸਾਬ ਕਿਤਾਬ ਵੀ ਨਹੀਂ ਕਰਿਆ ਮੈਂ ਤਾਂ ਆ ਕਾਚਾਂ ਦੇ ਆਲੇ ਦੁਆਲੇ ਫਿਰਦਾ ਬੁੰਦ ਲਿਆ ਇੱਥੇ ਤਾਂ ਇਹੀ ਨਹੀਂ ਲੋਟ ਆਏ ਉਹ ਤੇਰੇ ਕੋਲ ਪੈਸਿਆਂ ਦਾ ਘਾਟਾ ਵਾ ਉਹ ਤਾਂ ਠੀਕ ਹੈ ਭਾਈ ਅੰਮ੍ਰਿਤ ਹੁਣ ਦੇਖ ਮੈਂ ਜੇਬ 'ਚ ਲੈ ਕੇ ਤਾਂ ਨਹੀਂ ਘੁੰਮਦਾ ਪੈਸੇ ਤਾਂ ਦੇਵੀ ਮਾਂ ਦੀ ਕਿਰਪਾ ਨਾਲ ਹੈਗੇ ਨੇ ਮੈਂ ਕਦੋਂ ਕਹਿੰਦਾ ਵੀ ਹੈ ਨਹੀਂ ਗੇ ਹਾਂ ਤੂੰ ਐਂ ਕਹਿ ਬਸ ਮੇਰੇ ਕਹੇ ਤੋਂ 3 ਦਿਨ ਖਾਧਾ ਦੇਖ ਮੈਂ ਅੱਜ ਕਾਚੇ ਰੀਪਰ ਫੇਰ ਦੂੰਗਾ ਕੱਲ੍ਹ ਨੂੰ ਪਿਛਲੇ ਪੈਰ ਅੱਗ ਲਾ ਕੇ ਪਾਛੋਂ ਨੂੰ ਬੀਜ ਕੇ ਚੌਥੇ ਨੂੰ ਸਾਫ਼ ਕਰਕੇ ਤੇਰੇ ਪੈਸੇ ਦੇ ਆਊਂਗਾ ਚੱਲ ਠੀਕ ਐਂ ਕਰ ਲਾ ਨਹੀਂ ਤਾਂ ਦੇਖ ਜੀਰੀ ਵਾਲੇ ਦੇ ਆਊਂਗਾ ਜੀਰੀ ਵੱਡੀ ਹੈ ਤਾਂ ਨਾਲੇ ਖਰਚੇ ਵਾਲੇ ਤੇਰਾ ਸਾਰਾ ਹਿਸਾਬ ਕਰ ਦੂੰਗਾ ਠੀਕ ਹੈ ਹੁਣ ਠੀਕ ਆ ਹਾਂ ਯਾਦ ਕਰਕੇ ਮੜਾ ਚੰਗਾ ਹਾਂ ਕੋਈ ਨਾ ਭਾਈ ਹਾਂ ਜ਼ਿਆਦੇ ਹੁੰਦੇ ਨੇ ਹੁਣ ਹਿਸਾਬ ਕਿਤਾਬ ਤਾਂ ਦੇਖ ਲੇਖਾ ਤਾਂ ਮਾਂ ਮੇਦੀ ਉਹ ਤਾਂ ਜ਼ਿਆਦੇ ਹੁੰਦੇ ਉਹ ਭਾਈ ਅੰਮ੍ਰਿਤ ਆ ਮਜ਼ਾ ਗੱਲ ਸੁਣ ਕੇ ਜਾ ਉਰਿਆ ਉਹ ਹੁਣ ਕੀ ਹੋ ਗਿਆ ਬਿੱਲੇ ਰਾਮਾ ਤੈਨੂੰ ਉਰੇ ਬਹਿ ਜਾ ਭਾਈ ਉਹ ਮੈਨੂੰ ਹੋਰ ਵੀ ਕੰਮ ਬਹੁਤ ਨੇ ਹਾਂ ਦੱਸ ਉਹ ਕੰਮ ਤਾਂ ਠੀਕ ਨੇ ਭਾਈ ਹਾਂ ਦੇਖ ਮੈਂ ਤਾਂ ਤੈਨੂੰ ਤਾਂ ਬੋਲ ਮਾਰ ਲਿਆ ਊ ਤਾਂ ਪਿੱਛੋਂ ਬੋਲ ਨਹੀਂ ਮਾਰਦੇ ਹੁੰਦੇ ਪਰ ਮੇਰੀ ਮਜਬੂਰੀ ਨੇ ਬੋਲ ਮਰਾਤਾ ਕੀ ਹੋ ਗਿਆ ਹੁਣ ਤੈਨੂੰ ਮੈਂ ਤਾਂ ਐਂ ਕਹਿੰਦਾ ਸੀ ਭਾਈ ਦੇਖਤਾ ਇਹਦਾ ਸਾਰੀ ਕਣਕ ਬੀਜ ਲਈ ਹਾਂ ਮੇਰਾ ਤਾਂ ਨਿਬੜ ਰਿਹਾ ਸਾਰਾ ਹਾਂ ਖੁੱਡੋ ਖੱਡ ਬੀਜ ਲਿਆ ਕਹਿੰਦਾ ਹਾਂ ਹਾਂ ਤੇ ਐਂ ਕਹਿੰਦੇ ਜੇ ਕੋਈ DAP ਦਾ ਥੈਲਾ ਬਚਿਆ ਪਿਆ ਮੈਨੂੰ ਦੇ ਦੇ ਪਤਿੰਦਰਾ ਮੈਨੂੰ ਤਾਂ ਕਿਲੋ ਲਈ ਵੀ ਨਹੀਂ ਮਿਲਿਆ ਹੈਗਾ ਉਹ ਮੈਂ ਤਾਂ ਪਤਾ ਥੈਲਾ ਪਾ ਕੇ ਸਾਰਿਆ ਕੰਮ DAP ਦਾ ਆਪੇ ਥੋੜਾ ਦੀਆ ਦੇਖ ਭਾਈ ਮੈਂ ਤਾਂ ਉੱਥੇ ਸਟੈਡੀ 'ਚ ਗਿਆ ਸੀ ਉੱਥੇ ਬਸ ਪੁੱਛਣਾ ਲੈਣ ਲੱਗੀ ਹੋਈ ਸੀ ਤੈਨੂੰ ਪਤਾ ਮੈਂ ਤਾਂ ਜੱਟਾਂ ਦੇ ਧੱਕੇ ਚੜ ਗਿਆ ਕੂੜੀਆਂ ਮਾਰ ਮਾਰ ਬੁਰਾ ਹਾਲ ਕਰਤਾ ਮੇਰੇ ਤਾਂ ਸਟੈਡੀ ਜਾਣ ਨੂੰ ਵੀ ਜੀ ਨਹੀਂ ਕਰਦਾ ਹੈਗਾ ਉਹ ਤੂੰ ਮੈਨੂੰ ਕਹਿ ਦਿੰਦਾ ਮੈਂ ਚੱਕ ਲਿਆਂਦਾ 5-4 ਥੈਲੇ ਆਪਦੀ ਕਾਪੀ ਦੇ ਚੱਕ ਲੈਂਦਾ ਉਹ ਤਾਂ ਚੱਲ ਠੀਕ ਹੈ ਭਾਈ ਜਦ ਹੁਣ ਤੂੰ ਕਹਿੰਦਾ ਮੈਂ ਤਾਂ ਆਪੇ ਅੱਧਾ ਬੀਜਿਆ ਉਹ ਫਿਰ ਹੁਣ ਬਾਅਦ 'ਚ ਆ ਗਿਆ ਤੀਰੇ ਅੱਛਾ ਆ ਗਿਆ ਦੀ ਹੋਰ ਬਾਅਦ 'ਚ ਆ ਗਿਆ ਦੀ ਮੈਨੂੰ ਤਾਂ ਭਾਈ ਪਤਾ ਨਹੀਂ ਲੱਗਿਆ ਹੈਗਾ ਚੱਲ ਐਂ ਕਹਿੰਦਾ ਮੈਂ ਜੇ ਭਾਈ ਹੋਰ ਕਿਸੇ ਲਵੇ ਹੋਇਆ ਮਰ ਜਾ ਦਵਾ ਦੀ ਆਪਾਂ ਪੈਸੇ ਦੇ ਦਾਂਗੇ ਅਗਲੇ ਨੂੰ ਦੁੱਧ ਭਰ ਕੇ ਚੱਲ ਦੇਖ ਲਾਂਗੇ ਗੌਰ ਕਰ ਲਈ ਮਰ ਜਾ ਠੀਕ ਆ ਚੱਲ ਮੈਂ ਗੌਰ ਕਰੂੰਗਾ ਚੰਗਾ ਚੱਲ ਠੀਕ ਹੈ ਹਾਂ ਇਹੀ ਕੰਮ ਦੀ ਹੁਣ ਤੈਨੂੰ ਹਾਂ ਚੰਗਾ ਫਿਰ ਲੈ ਬਿੱਲੇ ਲੈ ਮੈਂ ਇੱਕ ਗੱਲ ਤਾਂ ਹੈਗੀ ਹੈ ਬੰਦਾ ਤਾਂ ਖਤਰਨਾਕ ਹੈ ਪਰ ਇੱਕ ਪਾਸੋਂ ਠੀਕ ਵੀ ਹੈ ਜੇ ਤਾਂ ਦੇਖ ਨਰਮ ਹੋਵੇ ਉਹਦੇ ਤਾਂ ਚਾਹੇ ਮੋੜ ਕੇ ਗੱਠ ਬੰਨ ਲੈ ਇਹਦੀ ਜਦੋਂ ਇਹ ਪਿੱਛੜ ਜੇ ਉਦੋਂ ਛਿੰਗਾਂ 'ਤੇ ਚੱਕ ਲੈਂਦਾ ਹੁਣ ਆ ਕੀ ਦਾ ਫੋਨ ਆ ਗਿਆ
ले 23 रुपए का फोन है। हेलो, हाँ नमस्ते। अच्छा, 5 थैले 10 ले लेंदा। अच्छा, 5 मसा मिले ने। चल ठीक है, ना मिले वे लिया लेके जान दा टाइम कित्थे है। मैं तो करचे हलवान लग रहे खेत च। हाँ वो नहीं मचदे, तू ऐ कर, हाँ तूरियों साधन करा के भेज दे। ठीक है, जिन्ने पैसे बन गए मैं फड़ा दूंगा। हाँ ठीक है, चल ठीक है। ले चला भी खुश कर भी होगी, हूँ देवी माँ की कृपा ना सारे काम सीधे हो ही जाते हैं। इधर मलकी तेरी पर भेज दूंगा। चल उधरों रेदा भी हिला हो गया। चल घट्टो घट 10 किले ने अद्धा पा के बीज देंगे। ले बिले रामा, तू तो उ खुश हो ही जाना है। कणक बीजन तो किसी को कहा नहीं है। मलकीत तो हूं तो बेचारा आपकी बांगरों तो डरदा डुरदा रीपर मसा फेर हुआ। लै कर, अज मूड ठीक लगता किले का, उन्होंने हुने जाके टोक लै भी भाई कणक बीज दी। जे कितने वह मूड खराब होया सिंगा से चक लूगा, फिर तो बोलन लगे भी नहीं देखता भी की बोलता की ना बोलता। लै कर लेट ना हो, छेती चल उन्होंने कह जाके हूँ मूड ठीक है वह। ले देख ले सामने बैठे हैं। ओ होर सेट मैं कितने बैठना दिया, मैं कड़ा लोगों मंगू लुके बैठना दिया, देने लेने वाले मंगू भी आप अंदर बढ़ के बह जाइए भी भाई, वह तो है नहीं आ, बोल मार के मुड़ जाएंगे आप। देख भाई अमित तो मैं दिल्ली कम आया थी। ओ की कम रह गया, हूँ तो मैं तेरे को आया थी अजे। ओहो उत्थे मैं तो गल होर गलों बौंदल गया, मैं तो तेन कह नहीं भूल गया। हाँ भी कच्चे तो चल कल मच जाएंगे। अच्छा फिर कणक भी बीजनी है भाई, फिर कणक तो तेन बीजनी पेगी। ओए वो तो ठीक है, आप 5-4 दिन पहला कह देना जी तू अट्रैक्ट तो होके मैं तो अंदर लाता। देख लिया भाई चल वो तो कोई गल नहीं, संद तो धोनी बंद है, फिर की होंगे दोबारे लिबर गया फिर धोली पूरे कि पानी मुल दे। वो चल जिते इन्ना कम करा तेरा, चल वो कणक भी बीज दूंगा मैं। हाँ ऐ करी भाई मर जा सदेहा ना जी, लेट आ जी। कमाल की गल है यार, ओए वह की चक्कर आ तेन हूं सदेहा का। बिले रामा तेरी कल नूं सच भाई मैं कम जाना 12-1 बजे तो पहला नहीं आ सकता मैं। अच्छा फिर कणक कौन बीजूगा? कणक तू बीज ली, तू लै दी। देख लिया पजाम देखो छोटा जंगड़ वेंगड़ मेनू नहीं चलाना आ गया, बदू कोई होर नुकसान ना हो जाए। तू ऐ करी चाहे 2 घंटे लेट आ जी, पर बीजनी तो तेन पेगी। देखा चल चंगा फिर मैं आ जाऊंगा। आ जी हूं याद कर, आ जाऊंगा सोच ना करी, 12-1 बजे आऊंगा। अच्छा हाँ चल आ जी, तू जो मर्जी आ जी, 12 या 1 बजे आ जी। ठीक है हाँ चल आ जी, मोल मोल कहना मेरी गल सुन ला, दुध ले आई चाह चू जी वधिया बनावांगे। मां दुध जिन्ना कहेगा उन्ना पवा लेंगा डेयरी चो, 6-10 किलो कह दी, पर तू टाइम नाल आ जी। ठीक है हाँ, क्यों पता की है देख पहली लेट हो रहे ने, 4 जाने रल जाएंगे, 4 जाने नाले घरे आ जाएंगे, मेरे तो रोटी भी नहीं लंघती कई दिन हो गए। ओह होर चाह बनवावा? बस चाह दे बा ही बहुत, धन्यवाद है तेरा, बस कणक बीज। ओ रोटी? बस रोटी मक्की दी, मक्की दी। मेरे रोटी कणक दी नहीं लंघती, तू कहना मक्की दी। भाई मेरे नहीं रोटी आटी लंघती जिन्ना चिर 4 दाने नहीं मेरे रलते, सारे गवंढियां दी पानी वाली हो रही है। चल मर्जी आ तेरी, चल चंगा फिर। ले हुण ऐ करी याद करके आ जी। आहो आ जूंगा जूंगा, 12-1 बजे आऊंगा। हाँ याद करके आ जी। चंगा गल एक होर भी है, जिन्हों बार बार ज्यादा दुख जा मैं कितने उ ना सिंगा दे चढ़ चक ले, ये तो हरखी भी बहुत है। लै कर चुप करके लंघ लै, ज्यादा पंगे जे लवेगा मन करे जवाब दे गया, फिर कि तू ए पूंजड़ा पट लेगा। ले चल के लंघ चल। हाँ जी सब तो पहला प्यार भरी सत श्री अकाल जी, जिहड़ी तुसीं हुणे हुणे वीडियो देख के आए हो, तुहानूं किवें दी लगी लाइक कमेंट शेयर जरूर करना, बहुत पंगे छिड़े ने वीडियो च, साडी तां सारी टीम भज गई। अज तां जिवें कहिंदे हुंदे ने बस धुंद च गधे वाला काम हो गया, अन्ना झोटा दड़ूदड़ा दोए रह गए। हाँ दोए रह गए, फिर भी चल जिवें कहिंदे हुंदे ने करके पुट्ठे सीधे जतन, वीडियो पूर चाड़ती ते करो फिर सपोर्ट पाओ साडे हक च वोट, फिर अगला पार्ट आपां इहदू विच चब कढ़वां ते बाकी असीं खेती का तो हम एक अद्धी पार्ट पावे जो होर पाया फिर उदू बाद नवे मुद्दे अपने लवे यह जे ने कानू छेड़े छेड़ दौ ढिडी पीड़ा पवा देंगे। आह एनक लारखिया नहीं आ,
ਦੇਖੀਆਂ ਇਹ ਤਾਹਾਂ ਦੀ ਜਾਂ ਨਾ ਇਹ ਕਦੇ ਵਾਸਤੇ ਲਾਈਆਂ ਨਹੀਂ ਆ ਇਹਨੂੰ ਤਾਰ ਲਾ ਗੱਲ ਸੁਣਾ ਇਹਦੇ ਸੀਸੇ ਨਿਗਾਲੇ ਨੇ ਮੈਂ ਕਿਤੇ ਉਈ ਚੱਕਰ ਆ ਕੇ ਡਿੱਗ ਜਾ ਹਾਂ ਤਾਂ ਕਰਕੇ ਲਓ ਵੀ ਫਿਰ ਫੁੱਲ ਸਪੋਰਟ ਕਰ ਦਿਓ ਕਮੈਂਟ ਇੰਨੇ ਕਰੋ ਕਿ ਨਾ ਸਾਤੋਂ ਪੜੇ ਨਾ ਜਾਣ ਅਸੀਂ ਥੱਕ ਜਾਈਏ ਅੱਕ ਜਾਈਏ ਰੋਣ ਲੱਗ ਜਾਈਏ ਫਿਰ ਹੱਸਣ ਲੱਗ ਜਾਈਏ ਵੀ ਕਮੈਂਟ ਬਹੁਤ ਆਏ ਤੇ ਆਪਣੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ ਜੀ।